साजन लोको प्रेजेंट आपा गुरु रामदास पातशाह जी दे पावन जस नाल जुड़ना है। एक सेवक किवें सेवा करते इंसानियत इस सब तो बड़ा धर्म। गुरमुखो इंसान कदों जिंदा, इंसान उदों जिंदा जदों इंसानियत जिंदी है। इंसानियत कदों आऊ जद हिरदे दे विच दया होगी। तौल धर्म दया का पूत, जे दया आऊ ते दया कदों आऊ जद गुरु की कृपा हो। गुरु की कृपा कदों हो जद गुरु की शरण विच सतसंग दे विच आवांगे। सो आओ धन श्री गुरु ग्रंथ साहिब पातशाह महाराज जी की रहमत भरी नदर करिए प्राप्त। ओ नदर लख खुशियां पातशाहियां जे सतगुर नदर करे, सतगुरां दी नदर करिए प्राप्त। सारी गुरु संगत उच्ची आवाज विच इक रस विच सरबत माई भाई आखो जी वाहेगुरु जी का खालसा वाहेगुरु जी की फतेह। मैं बेनती करा मीडिया वाले वीर भाई साजन जी समागम इन्होंने रिकॉर्डिंग किया, बहुत धन्यवाद। गुरमुख प्यारे सेवा करते ने। लो पहला एक एक शब्द भाई प्रगट सिंह ते जगदीप सिंह तो सुनो, फिर आप जो इतिहास है गुरु रामदास पातशाह का वह पेश करांगे। बे बहुत औखा, बे बहुत औखा दर्जा गुरमखांदा ज्योंदे जग बलियों मर जाईदा ए गल पहन कफनी हथ पकड़ कासा दर दर ते अलख जगाई दाए तिखे तीर तलवार दे जखम नालो औखा चलना दर्द जुदाई दाए मर मर के किते दरबार सिंगा मसा दर्श महबूब दा पाई दाए मसा दर्श महबूब दा पाई दाए होयो क्या जान दे रामज फकीर वाली दिलों छेड़ दे मान अभिमान जीनो ओने देश दा कौम दा की करना प्यारी लगदी अपनी जान जीनो होयो समर्द ते लानता पेंदियां ने चोरी झूठ ते निंदा दी बाण जीनो साफरावे खोटे खरे दी नहीं पछाण जीनो। मैं बेनती करा गुरमुखो समा सीमित है अद्धा घंटा अपने कोल ते आओ प्रेम सहित मैं प्रचार विच्चों कुछ मोटियां जिहियां गल्लां आप जी दे सामने रख के कवितावां कहाउण दा जतन करांगा साथियां तों। धन श्री गुरु रामदास पातशाह श्री अमृतसर साहब की पवित्र धरती ते बिराजदे ने। सतगुरां ने ना सेवादारां ते एक पेपर पाता, पेपर किन्ना ते पैंदा जदों स्कूल विच बच्चा पढ़ू तां पेपर फेर ही पैंदा, जे कोई स्कूल जावे ना पेपर कादा पऊ। ते गुरु दे स्कूल विच भी जद पढ़ांगे पेपर तां पऊ, सेवा करदिआं ते भी पैंदा। पढ़दे विच स्कूल जो पेपर पैंदे उहनां ते गुरु गुरु दा शब्द तूं रख भरोसा उहनां ते लिखिआ जे बेदावा कम नरक भी आउणा नहीं सतगुर बाजों होर किसे ने पार लगाउणा नहीं। पेपर पाता जिहड़ा बालण सी ना गुरु के लंगरां विच वरत्या जांदा उह बालण घट गया, दो क दिनां दा बालण रह गया।
ਦੋਕ ਦਿਨਾਂ ਦਾ ਬਾਲਣ ਰਹਿ ਗਿਆ। ਸੇਵਾਦਾਰਾਂ ਨੇ ਸੋਚਿਆ ਵੀ ਬਾਲਣ ਕਿਤੇ ਘੱਟ ਨਾ ਜਾਏ, ਭੋਜਨ ਪ੍ਰਸ਼ਾਦਾ ਬਾਲਣ ਤੋਂ ਬਿਨਾਂ ਤਿਆਰ ਨਹੀਂ ਹੋਣਾ ਤੇ ਸਤਿਗੁਰਾਂ ਨੂੰ ਬੇਨਤੀ ਕਰੋ। ਇੱਥੇ ਪਹਿਲੇ ਦਿਨ ਜਦ ਸ਼ੁੱਕਰਵਾਰ ਨੂੰ ਪਹਿਲਾ ਦੀਵਾਨ ਸਜਣਾ ਸੀ ਨਾ ਤੇ ਬਾਰਿਸ਼ ਆਈ, ਤਵੀਆਂ ਤੇ ਮਾਤਾ ਭੈਣਾਂ ਭੋਜਨ ਬਣਾ ਰਹੀਆਂ ਸੀ, ਗੁਰੂ ਕੇ ਲੰਗਰਾਂ ਵਾਲੇ ਸੇਵਾਦਾਰ ਸੀ, ਆਟਾ ਗੁੰਨਣ ਵਾਲੇ, ਸਬਜ਼ੀ ਚਾਹ ਬਣਾਉਣ ਵਾਲੇ ਸਾਰੇ। ਬਾਰਿਸ਼ ਆਈ ਦੋ ਵਾਰ, ਪਰ ਗੁਰੂ ਦੇ ਪ੍ਰੇਮ ਵਿੱਚ ਦੇਖੋ ਉਹ ਸਾਰੇ ਸੇਵਾਦਾਰ ਮਾਤਾ ਭੈਣਾਂ ਵੀਰ ਬਜ਼ੁਰਗ ਉਸੇ ਤਰ੍ਹਾਂ ਸੇਵਾ 'ਚ ਡਿਊਟੀ 'ਤੇ ਡਟੇ ਰਹੇ। ਅਤੇ ਹੁਣ ਤੱਕ ਦੇਖੋ ਸੇਵਾ ਚੱਲ ਰਹੀ ਹੈ। ਗੁਰੂ ਕਦੇ ਨਾ ਕਦੇ ਥੋੜ੍ਹਾ ਜਿਹਾ ਪਰਖਦਾ ਵੀ ਹੈ ਵੀ ਕੱਚਾ ਕਿ ਪੱਕਾ, ਅਤੇ ਕੀਮਤ ਕਿੰਨਾ ਦੀ ਪੈਂਦੀ ਹੈ ਪੱਕਿਆਂ ਦੀ। ਸਤਿਗੁਰਾਂ ਨੇ ਪੇਪਰ ਪਾ ਤਾ, ਬਾਲਣ ਰਹਿ ਗਿਆ ਦੋ ਦਿਨਾਂ ਦਾ। ਸੇਵਾਦਾਰ ਸਾਰੇ ਇਕੱਠੇ ਹੋ ਕੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਆ ਗਏ, ਹੱਥ ਜੋੜ ਕੇ ਕਹਿੰਦੇ ਸਤਿਗੁਰੂ ਬੇਨਤੀ ਹੈ। ਮਹਾਰਾਜ ਕਹਿੰਦੇ ਕੀ? ਕਹਿੰਦੇ ਜੀ ਤੀਜੇ ਗੁਰੂ ਅਮਰਦਾਸ ਦੇ ਤੁਹਾਨੂੰ ਵਰਦਾਨ ਨੇ, ਰਜਨਾ ਹੈ ਦਰ ਤੇਰੇ ਤੋਂ, ਸਾਰੇ ਜਹਾਨ ਨੇ ਭੁੱਖਾ ਨਾ ਮੁੜ ਜੇ ਕੋਈ, ਹਿਰਦੇ ਉਦਾਸ ਹੈ, ਸੰਗਤ ਗੁਰੂ ਰਾਮਦਾਸ ਨੂੰ ਕਰਦੀ ਅਰਦਾਸ ਹੈ ਭੁੱਖਾ ਨਾ ਮੁੜ ਜੇ। ਕੀ ਆਹ ਗੱਲ ਨੂੰ ਸਮਝੋ ਥੋੜਾ ਜਿਹਾ। ਭੋਜਨ ਪ੍ਰਸ਼ਾਦਾ ਗੁਰੂ ਕੇ ਲੰਗਰ ਵਿੱਚ ਜਾਤ ਪਾਤ ਭੇਦ ਭਾਵ ਤੋਂ ਬਿਨਾਂ ਆਪਾਂ ਸਾਰੀ ਸੰਗਤ ਛਕਦੇ ਹਾਂ, ਪਹਿਲਾਂ ਪੰਗਤ ਫੇਰ ਸੰਗਤ। ਧੀਆਂ ਪੁੱਤਰਾਂ ਦੀਆਂ ਭੁੱਖਾਂ ਵੀ ਇੱਥੇ ਆ ਕੇ ਮਿਟਦੀਆਂ, ਪ੍ਰਾਪਤੀਆਂ ਹੁੰਦੀਆਂ ਨੇ, ਤੇ ਉਹ ਵਿਰਲੇ ਨੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਕੇ ਨਾਮ ਦੀ ਦਾਤ ਮੰਗਦੇ ਨੇ। ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ, ਉਹ ਵਿਰਲੇ ਨੇ। ਉਹ ਕਹਿੰਦੇ ਜੀ ਬਾਲਣ ਰਹਿ ਗਿਆ ਥੋੜਾ, ਕਿਤੇ ਮੁੱਕ ਨਾ ਜਾਏ, ਤੇ ਬਾਲਣ ਬਿਨਾਂ ਭੋਜਨ ਬਣਨਾ ਨਹੀਂ। ਸੱਚੇ ਪਾਤਸ਼ਾਹ ਗਲੀਆਂ ਵਿੱਚ ਚਿੱਕੜ ਕਾ ਗਾਰਾ, ਸੰਗਤ ਮਜਬੂਰ ਹੈ। ਗਲੀਆਂ ਦੇ ਵਿੱਚ ਚਿੱਕੜ ਗਾਰਾ, ਸੰਗਤ ਮਜਬੂਰ ਹੈ। ਪਹੁੰਚਣ ਵਿੱਚ ਮੁਸ਼ਕਲ ਹੋਵੇ ਤੇਰਾ ਘਰ ਦੂਰ ਹੈ, ਪਰ ਸੰਗਤ ਦੇ ਹਿਰਦੇ ਵਿੱਚ ਇੰਨੀ ਸ਼ਰਧਾ ਹੈ ਕਿ ਸੰਗਤ ਨੇ ਰੁਕਣਾ ਨਹੀਂ, ਰੁਕਣਾ ਤਾਂ ਨਹੀਂ ਕਿਸੇ ਨੇ, ਸਾਨੂੰ ਵਿਸ਼ਵਾਸ ਹੈ ਸੰਗਤ ਤਾਂ ਆਊ ਤੇਰੇ ਦਰਸ਼ਨਾਂ ਲਈ, ਪਰ ਸੰਗਤ ਲਈ ਭੋਜਨ ਪ੍ਰਸ਼ਾਦੇ ਲਈ ਬਾਲਣ ਥੋੜ੍ਹਾ ਰਹਿ ਗਿਆ। ਸਤਿਗੁਰੂ ਕਿਰਪਾ ਕਰੋ, ਬਾਲਣ ਦਾ ਪ੍ਰਬੰਧ ਹੋਵੇ। ਸਾਰੇ ਸੇਵਾਦਾਰ ਹੱਥ ਜੋੜ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਇੱਕ ਅਰਦਾਸ ਦੇਖਾ ਭਲਾ ਹੀ ਇਉਂ ਕਰ। ਦੋਵੇਂ ਕਰ ਜੋੜ ਖੜੋਗੇ ਪੱਲੂ ਗਲ ਪਾਏ ਨੇ, ਲੈ ਕੇ ਇੱਕ ਅਰਜ ਆਜ ਜੀ ਚਰਨਾਂ ਵਿੱਚ ਆਏ ਨੇ, ਪੈਗੀ ਇੱਕ ਦੁਬਦਾ ਸਾਨੂੰ ਦੇਣਾ ਤਰਵਾਸ ਹੈ, ਸੰਗਤ ਗੁਰੂ ਰਾਮਦਾਸ ਨੂੰ ਕਰਦੀ ਅਰਦਾਸ ਹੈ, ਸੰਗਤ ਗੁਰੂ ਰਾਮਦਾਸ ਨੂੰ ਹੋ ਗਏ ਕਈ ਰੋਜ਼ ਗੁਰੂ ਜੀ ਹੁੰਦੀ ਬਰਸਾਤ ਹੈ, ਛੇਤਰ ਗੁਰੂ ਨਾਨਕ ਜੀ ਦਾ ਚੱਲਦਾ ਦਿਨ ਰਾਤ ਹੈ, ਵੱਧ ਜੂਗਾ ਬਾਲਣ ਛੇਤੀ ਰਿਹਾਇਓ ਪਾਸ ਹੈ, ਸੰਗਤ ਗੁਰੂ ਰਾਮਦਾਸ ਨੂੰ ਕਰਦੀ ਅਰਦਾਸ ਹੈ, ਸੰਗਤ ਗੁਰੂ ਰਾਮਦਾਸ ਨੂੰ ਮਿਹਰਾਂ ਦਾ ਮੀਂਹ ਵਰਸਾਓ, ਬਾਰਿਸ਼ ਨੂੰ ਰੋਕ ਦਿਓ, ਇੰਦਰ ਕੀ ਥੋਡੇ ਮੋਰੇ ਮਾਲਕ ਤਿੰਨ ਲੋਕ ਦਿਓ, ਬਰਮਾ ਤੇ ਸ਼ਿਵ ਜੀ ਵਿਸ਼ਨੋ ਥੋਡੇ ਸਭ ਦਾਸ ਹੈ, ਸੰਗਤ ਗੁਰੂ ਰਾਮਦਾਸ ਨੂੰ ਕਰਦੀ ਅਰਦਾਸ ਹੈ, ਸੰਗਤ ਗੁਰੂ ਰਾਮਦਾਸ ਨੂੰ ਤੀਜੇ ਗੁਰੂ ਅਮਰਦਾਸ ਦੇ ਤੁਹਾਨੂੰ ਵਰਦਾਨ ਨੇ, ਰੱਜਣਾ ਹੈ ਦਰ ਤੇਰੇ ਤੋਂ ਸਾਰੇ ਜਹਾਨ ਨੇ, ਭੁੱਖਾ ਨਾ ਮੁੜ ਜੇ ਕੋਈ ਹਿਰਦੇ ਉਦਾਸ ਹੈ, ਸੰਗਤ ਗੁਰੂ ਰਾਮਦਾਸ ਨੂੰ ਕਰਦੀ ਅਰਦਾਸ ਹੈ, ਸੰਗਤ ਗੁਰੂ ਰਾਮਦਾਸ ਨੂੰ ਗਲੀਆਂ ਵਿੱਚ ਚਿੱਕੜ ਗਾਰਾ, ਸੰਗ
संगत मजबूर है पहुंचने बच मुश्किल होवे तेरा कर दूर है रुकना ता नहीं किसे ने सानू विश्वास है संगत गुरु रामदास नो कर दी अरदास है संगत गुरु रामदास नो सौदा गुरु नानक कीता हाले तक मुकया ना क्षेत्र चल रहा निरंतर सदियां तो रुकया ना सोडी सुल्तान पातशाह तेरा दर खास है संगत गुरु रामदास नो कर दी अरदास है संगत गुरु रामदास नो है नी कोई होर वसीला भोजन पकाउण दा होना ना हिला जल्दी बालण नो लाउण दा अग्नि बिन भोजन बनना मुश्किल एक ग्रास है संगत गुरु रामदास नो कर दी अरदास है संगत गुरु रामदास नो कर लो परवान बेंती कृपा हजूर करो परगट जगदीप आख दे संसे सब दूर करो लाडी कह करो स्वामी हृदय प्रकाश है संगत गुरु रामदास नो कर दी अरदास है संगत गुरु रामदास नो सच्चे पातशाह सुक्का बालन ता गया सारा वरत्या ते जेड़ा रह गया ओ भी बालन गिला हो चुका कई दिना तो हो रही है परसात सच्चे पातशाह एके बेनती है मेरा दा मी बरसावो बारिश नो रोक दियो इंदर की थोड़े मूरे मालक तन लोक दियो थोड़ा हुक्म नहीं मनो बर्मा शिवजी विष्णु ये तो सारे थोड़े चरणां दे दास ने आप कृपा करो मेरा दा मीह बरसाओ आ बारिश नू रोको बालन बहुत घट रह गया तो जेड़ा रह गया वह गिला हो चुका हाथ जोड़ जद बेनती की ना गुरमुखो धन गुरु रामदास पातशाह कहिंदे ये लंगर किहदे नाम ते चलदा कहिंदे जी गुरु नानक पातशाह दे नाम ते कहिंदे चिंता ना करो तुसी सेवा करो गुरु नानक दा कोई प्यारा आऊ आपे कर जो सेवा सेवादार चले गए कई तां विच मन च सोचदे भी होणगे कहिंदे भी होणगे भी गए सी बालण दी बेनती करन आपे किवें आजू बालण गुरमुखो गुरु दियां रमजां समझनियां बड़ियां औखियां ने ते गुरु रामदास दियां रमजां कोई विरला समझो रमज समझ नहीं आउणी जद तक खुद दी अख नहीं तू सागर दी बूंद ते सागर तैथों वख नहीं रमज समझ नहीं आउणी जद तक खुद दी अख नहीं गुरमुखो जद तक अख नहीं खुलदी कहिंदे ने ਇਹ ਜਦ ਪਤਾ ਲੱਗਿਆ ਨਾ ਇਸ ਗੱਲ ਦਾ ਗੁਰੂ ਮਹਾਰਾਜ ਦੇ ਚਰਨਾਂ ਦਾ ਸੇਵਕ ਭਾਈ ਸਾਲੋ ਭਾਈ ਸਾਲੋ ਨੂੰ ਪਤਾ ਲੱਗਿਆ ਵੀ ਸੇਵਾਦਾਰਾਂ ਨੇ ਬੇਨਤੀ ਕੀਤੀ ਬਾਲਣ ਘਟ ਗਿਆ ਜਿਹੜਾ ਰਹਿ ਗਿਆ ਉਹ ਵੀ ਗਿੱਲਾ ਤੇ ਬਾਰਿਸ਼ ਹੋ ਰਹੀ ਹੈ ਕਈ ਦਿਨਾਂ ਤੋਂ ਹੁਣ ਵੀ ਪੈ ਰਹੀ ਹੈ ਬਾਰਿਸ਼ ਉਹ ਸੋਚਦਾ ਵੀ ਮੈਂ ਬਾਲਣ ਦੀ ਸੇਵਾ ਕਰਾਂ ਵੀ ਤਾਂ ਇਸ਼ਾਰਾ ਸਤਿਗੁਰਾਂ ਦਾ ਸੇਵਾ ਦਾ ਮੇਵਾ ਭਾਗਾਂ ਵਾਲੇ ਪਾਉਂਦੇ ਆ ਪੜ੍ਹਦੇ ਹੁੰਦੇ ਨਾ ਸ਼ਬਦ ਸੇਵਾ ਨੂੰ ਲੱਗਦਾ ਮੇਵਾ ਕਰਕੇ ਕੋਈ ਵੇਖ ਲਓ ਕਹਿੰਦਾ ਮੇਵਾ ਤਾਂ ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣਾ ਆਪਾਂ ਸੇਵਾ ਕਰੋ ਉਹਨੇ ਗੱਡਾ ਜੋੜ ਲਿਆ ਗੱਡਾ ਆਪਾਂ ਨਗਰਾਂ ਤੋਂ ਬਹੁਤ ਸੰਗਤ ਆਈ ਬੈਠੇ ਹੋ ਪੁਰਾਣੇ ਗੱਡੇ ਹੁੰਦੇ ਜੇ ਤੇ ਦੋ ਬਲਦ ਜੁੜਦੇ ਹੁੰਦੇ ਉਹ ਗੱਡਾ ਜੋੜ ਲਿਆ ਮੀਂਹ ਪੈਂਦੇ ਵਿੱਚ ਘਰੋਂ ਕੋਈ ਬਾਹਰ ਨਹੀਂ ਨਿਕਲਦਾ ਕਿਸੇ ਨੂੰ ਜ਼ਿਆਦਾ ਜ਼ਰੂਰੀ ਕੰਮ ਹੋਵੇ ਤਾਂ ਉਹ ਜਾਊ ਮਜਬੂਰੀ 'ਚ ਦੂਸਰਾ ਨਹੀਂ ਜਾਊ ਅਤੇ ਇੱਧਰ ਗੁਰੂ ਦੇ ਪਿਆਰ ਵਿੱਚ ਭਾਈ ਸਾਲੋ ਉਹਨੇ ਗੱਡਾ ਜੋੜਿਆ ਅਤੇ ਉਦੋਂ ਕਿਹੜਾ ਕੋਈ ਲਾਊਡ ਸਪੀਕਰ ਇੱਦਾਂ ਸੀ ਵੀ ਆਵਾਜ਼ ਦੂਰ ਤੱਕ ਜਾਊ ਨਗਰ ਦੇ ਵਿੱਚ ਨਾ ਘਰ ਘਰ ਜਾ ਕੇ
आवाज दिंदा होका दिंदा गुरु दे प्रेम विच गुरमुखो मंगना बड़ा औखा कहिंदे है ना मंगण गया सो मर गया मंगल ही ना मर के जाना पैंदा मन नू मार के पता नहीं घर तो निकले किसी ने की कह देना कहिंदे ने कमाल दी गल भाई सालो गुरु रामदास दे प्रेम विच की आवाज दिंदा कहिंदा बच्चे जवान बिरद ते माइया प्यारे ओ कर लो नेक कमाइया दाता चल बूहे ते आइया इस दुनिया तो पार दिया सुके बालन बदले लै जो खुशियां परबत घर दिया कहिंदा पातियां लकड़ा लियाओ गुरु रामदास दे दर तो सब दाता धियां पुत्र जमै जयदाता सब मिलो करो सेवा कहिंदा ए ना जाणियो भी मैं कितने ओई कहना वो सचियां कहां नहीं कोई टेवे होका गली गली विच देवे तीया पुत्र मिठड़े मेवे गंडा जो संसार दिया सिखो बालन बदले लै जो खुशियां पर्वत गार दिया मी पैंदे विच भाई सालो गड्डा जोड़ के घर घर जाके अमृतसर नगरी दे विच गुरु रामदास दे प्रेम विच इक होका देखा पलाहे चल भाई सालो जी पावे सेवा मिल गई शुकर मनावे चल भाई सालो जी पावे सेवा मिल गई शुकर मनावे हो कई अमृत सर चलावे वाजा देवे प्यार दिया सिखो बालन बदले ले जो खुशियां परबत गार दिया सिखो बालन बदले ले जो सतगुरु रामदास जी करदे काज अधूरे सतगुरु रामदास जी पूरे पूरे करदे काज अधूरे आजे पापी बीजे मूरे नदर पार उतार दिया सिखो बालन बदले ले जो खुशियां पर बदगार दिया सुखे बालन बदले ले जो बच्चे जान बिरद ते माइया प्यार कर लो नेक कमाइया बच्चे दाता चल बूहे ते आइया इस दुनिया तो पार दिया सिखो बालन बदले ले जो खुशियां परबत गार दिया आके बालन बदले ले जो मार्ग जो सतगुर ने दसता ए तो सौखा ना कोई रास्ता मार्ग जो सतगुर ने दसता ए तो सौखा ना कोई रास्ता सौदा नहीं ए सतो सस्ता महंगे मुल्ले पार दिया आके बालन बदले ले जो खुशियां पर बदगार दिया सुखे बालन बदले ले जो सचियां कहां नहीं कोई टेवे हो सचियां कहां नहीं कोई टेवे हो कगली गली विच देवे तिया पुत्र मिठड़े मेवे पुत्र मिठड़े मेवे गंडा जो संसार दिया सुके बालन बदले ले जो खुशियां परबत गार दिया सुके बालन बदले ले जो कलमा बाहू दाता सिद्धियां आपे बनन गियां सब विधियां कलमा बाहू दाता सिद्धियां आपे बनन गियां सब विधियां जी दे दर तेर दियां सिद्धियां निनत झाड़ू बदले ले जो खुशियां पर बदगार दिया सिखो बालन बदले ले जो हलो आखे सतगुर हामी सब कुछ जाने अंतर जामी आपे परो हामिया स्वामी अपने खिदमतगार दिया आगे बालन बदले ले जो खुशियां पर बदगार दिया सिखो बालन बदले ले जो सुन सालो दे बोल नराले ले जो खुशियां पर बदगार दिया
ਕੀ ਬਸ ਗਾਤਾ ਫਿਰ ਲਹੀ ਦਾ ਤਾਰ ਦੀਆਂ ਸਿੱਖੋ ਬਾਲਣ ਬਦਲੇ ਲੈ ਜੋ ਖੁਸ਼ੀਆਂ ਪਰ ਬਦਗਾਰ ਦੀਆਂ ਸਿੱਖੋ ਬਾਲਣ ਬਦਲੇ ਲੈ ਜੋ ਉਹ ਕਹਿੰਦਾ ਪਿਆਰਿਓ ਵੀ ਸੇਵਾ ਕਰੋ ਤੇ ਸੇਵਾ ਕਾਹਦੀ ਕੋਈ ਲਿਆਓ ਪਾਥੀਆਂ ਕੋਈ ਲਿਆਓ ਸੁੱਕੀਆਂ ਲੱਕੜਾਂ ਸੇਵਾ ਕਰਨੀ ਹੈ ਗੁਰੂ ਰਾਮਦਾਸ ਦੇ ਦਰ ਦੀ ਤੇ ਸਤਿਗੁਰੂ ਆਪੇ ਕਿਰਪਾ ਕਰੂ ਜਦ ਇਹ ਆਵਾਜ਼ ਸੁਣੀ ਨਾ ਵਿਸ਼ਵਾਸ ਤਾਂ ਸਭ ਨੂੰ ਸੀ ਵੀ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਚੀਜ਼ ਦੀ ਕਮੀ ਨਹੀਂ ਹਾਂ ਇਹ ਹੁੰਦਾ ਵੀ ਦੇਰ ਹੈ ਪਰ ਹਨੇਰ ਨਹੀਂ ਕਹਿੰਦੇ ਨੇ ਭਾਈ ਸਾਲੋ ਵੱਲ ਵੇਖ ਕੇ ਨਾ ਭਾਈ ਵੀਰ ਤੁਹਾਡੇ ਵਰਗੇ ਪ੍ਰੇਮ ਵਾਲੇ ਜਿਹੜੇ ਸੇਵਾ ਕਰਦੇ ਸੀ ਉਹਨਾਂ ਵੇਖੋ ਵੇਖੀ ਗੱਡੇ ਜੋੜ ਲਏ ਹੋਰ ਆ ਸੁਣਿਆ ਸੀ ਨਾ ਸੁਣ ਸਾਲੋ ਦੇ ਬੋਲ ਨਿਰਾਲੇ ਸੀ ਸੰਗਤ ਨੇ ਪੁੰਨ ਕਮਾਲੇ ਲਾਤੇ ਢੇਰ ਬਾਲਣਾ ਵਾਲੇ ਸੇਵਾ ਕਰ ਦਰਬਾਰ ਦੀਆਂ ਸੁੱਕੇ ਬਾਲਣ ਬਦਲੇ ਲੈ ਜੋ ਖੁਸ਼ੀਆਂ ਪਰਬਤ ਕਰ ਦੀਆਂ ਮਾਤਾ ਭੈਣਾਂ ਜਿਨ੍ਹਾਂ ਨੇ ਨਾ ਘਰਾਂ ਚ ਸੁੱਕੀਆਂ ਪਾਥੀਆਂ ਸਾਂਭ ਕੇ ਰੱਖੀਆਂ ਸੀ ਘਰ ਵਾਸਤੇ ਉਹ ਚੱਕ ਚੱਕ ਗੱਡੇ ਲਾ ਦਿੱਤੇ ਲੈ ਜੋ ਜਿਹੜੇ ਭਾਈ ਵੀਰ ਸੀ ਕੁਝ ਲੱਕੜਾਂ ਸੁੱਕੀਆਂ ਰੱਖੀਆਂ ਸੀ ਉਹਨਾਂ ਚੱਕ ਕੇ ਲੱਕੜਾਂ ਧਰਤੀਆਂ ਗੱਡਿਆਂ ਤੇ ਗੁਰਮੁਖੋ ਢੇਰ ਲਾ ਤੇ ਬਾਲਣ ਦੇ ਸੋ ਇਤਿਹਾਸ ਤਾਂ ਇਹ ਵਿਸ਼ਾਲ ਹੈ ਮੈਂ ਇੱਥੋਂ ਥੋੜਾ ਸੰਖੇਪ ਬੇਨਤੀ ਕਰਾਂ ਜਦ ਢੇਰ ਲੱਗ ਗਏ ਬਾਰਿਸ਼ ਥੋੜੀ ਬਹੁਤ ਹੋ ਰਹੀ ਸੀ ਤੇ ਗੁਰੂ ਰਾਮਦਾਸ ਪਾਤਸ਼ਾਹ ਸ਼ਾਮ ਵੇਲੇ ਸਿੱਖਾਂ ਨੂੰ ਕਹਿੰਦੇ ਬਾਹਰ ਚੱਲ ਕੇ ਵੇਖੋ ਵੀ ਮੌਸਮ ਕੁਝ ਠੀਕ ਹੋਇਆ ਉਹ ਤਾਂ ਅੰਤਰਜਾਮੀ ਸੀ ਕੁਝ ਭੁੱਲਿਆ ਥੋੜੀ ਸੀ ਜਦ ਸ਼ਹਿਨਸ਼ਾਹ ਸੇਵਾਦਾਰਾਂ ਦੇ ਨਾਲ ਬਾਹਰ ਆਏ ਨਾ ਕੀ ਵੇਖਦੇ ਨੇ ਬਾਲਣ ਦੇ ਢੇਰ ਲੱਗੇ ਪਏ ਮਹਾਰਾਜ ਕਹਿੰਦੇ ਭਾਈ ਜਿਹੜੇ ਲੰਗਰ ਵਾਲੇ ਸੇਵਾਦਾਰ ਆ ਉਹਨਾਂ ਨੂੰ ਬੁਲਾਓ ਬੁਲਾ ਲਿਆ ਜੀ ਸਤਿਗੁਰੂ ਮਹਾਰਾਜ ਕਹਿੰਦੇ ਤੁਸੀਂ ਕਹਿੰਦੇ ਸੀ ਬਾਲਣ ਨਹੀਂ ਆ ਬਾਲਣ ਦੇ ਤਾਂ ਢੇਰ ਲੱਗੇ ਪਏ ਨੇ ਦੇਖੋ ਉਹ ਕਹਿੰਦੇ ਸੱਚੇ ਪਾਤਸ਼ਾਹ ਲੱਗੇ ਤਾਂ ਠੀਕ ਪਰ ਇਹ ਪੁੱਛੋ ਲੱਗੇ ਕਿਵੇਂ ਨੇ ਕਾਰਨ ਕੀ ਕਿਵੇਂ ਲੱਗੇ ਮਹਾਰਾਜ ਕਹਿੰਦੇ ਕੀ ਹੋਇਆ ਦੱਸੋ ਫਿਰ ਉਹ ਕਹਿੰਦੇ ਜੀ ਉਹ ਤਾਂ ਮੁਫਤ ਮੁਰਾਦਾ ਫਿਰੇ ਵੰਡਦਾ ਝੂਠੇ ਆਖ ਕੇ ਜਹਾਨ ਫਿਰੂ ਭੰਡਦਾ ਸੱਚੇ ਸੁੱਚੇ ਦਰਬਾਰ ਦੀ ਕੋਈ ਕਾਸ ਤੋਂ ਕਰੇ ਬਦਗੋਈ ਲੋਕਾਂ ਦਾ ਯਕੀਨ ਟੁੱਟ ਜੂ ਜਿਹਨਾਂ ਦਿਲ ਦੀ ਮੁਰਾਦ ਪੂਰੀ ਹੋਈ ਇਹ ਕਹਿ ਆਇਆ ਇੱਕ ਪਾਥੀ ਬਦਲੇ ਧੀਆਂ ਪੁੱਤਰ ਜ਼ਮੀਨ ਜਾਇਦਾਦਾਂ ਅਸੁੱਕੀਆਂ ਲੱਕੜਾਂ ਲੈ ਜਾਓ ਧੀਆਂ ਪੁੱਤਰ ਜ਼ਮੀਨ ਜਾਇਦਾਦਾਂ ਖੁਸ਼ੀਆਂ ਜੇ ਕਿਸੇ ਨੂੰ ਉਹ ਦਾਤ ਨਾ ਪ੍ਰਾਪਤ ਹੋਈ ਯਕੀਨ ਟੁੱਟੂ ਨਹੀਂ ਭਾਈ ਸਾਲੋ ਦਾ ਦੇ ਆਇਆ ਆਵਾਜ਼ ਪਰ ਸਤਿਗੁਰੂ ਤੁਹਾਡੇ ਤੇ ਤਾਂ ਪੂਰਨ ਵਿਸ਼ਵਾਸ ਹੈ ਤੁਸੀਂ ਤਾਂ ਫੁੱਲਾਂ ਚ ਖੁਸ਼ਬੋਈ ਭਰ ਸਕਦੇ ਹੋ ਤੁਹਾਡੇ ਤੇ ਸ਼ਰਧਾ ਵਿਸ਼ਵਾਸ ਪੂਰਾ ਪਰ ਜਿਹੜਾ ਭਾਈ ਸਾਲੋ ਆਵਾਜ਼ ਦੇ ਕੇ ਆਇਆ ਕੀ ਉਹਦੇ ਕੋਲ ਪਾਵਰ ਹੈਗੀ ਧੀਆਂ ਪੁੱਤਰ ਦੇ ਦੋ ਕਿਸੇ ਨੂੰ ਉਹ ਜੋ ਆਵਾਜ਼ ਦੇ ਕੇ ਆਇਆ ਜੋ ਸਾਰੇ ਸੇਵਾਦਾਰ ਨਾਲ ਇਕੱਠੇ ਹੋ ਕੇ ਹੁਣ ਇੱਕ ਸ਼ਿਕਾਇਤ ਕਰਦੇ ਆ ਭਾਈ ਸਾਲੋ ਦੀ ਨਾਲ ਮੈਂ ਇੱਥੇ ਵੀ ਬੇਨਤੀ ਕਰਦੇ ਹਾਂ ਬਹੁਤ ਇੱਥੇ ਸੰਗਤਾਂ ਬੈਠੀਆਂ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਬਾਲਣ ਦੀ ਸੇਵਾ ਪਹੁੰਚਾਉਂਦੇ ਆ ਲੋਕੋ ਸਾਹਿਬ ਬਾਲਣ ਦੀ ਸੇਵਾ ਪਹੁੰਚਾਉਂਦੇ ਆ ਸੋ ਗੁਰਮੁਖੋ ਜਿਹੜੇ ਸੇਵਾ ਕਰਦੇ ਆ ਗਊਸ਼ਾਲਾ ਲਈ ਤੂੜੀ ਇਕੱਤਰ ਕਰਨੀ ਮੈਂ ਤਹਿ ਦਿਲੋਂ ਨਮਸਕਾਰ ਕਰਦਾ ਗੁਰਮੁਖੋ ਕਿਉਂਕਿ ਸੇਵਾ ਕਰਨੀ ਬਹੁਤ ਔਖੀ ਹੈ ਤੇ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਹੁੰਦੀਆਂ ਤੇ ਕਰਨੀ ਬਹੁਤ ਔਖੀ ਹੈ ਲਓ ਆ ਸੁਣੋ ਭਾਈ ਸਾਲੋ ਦੀ ਹੁਣੇ ਸਾਰੇ ਸੇਵਾਦਾਰ ਨਾਲ ਇੱਕ ਸ਼ਿਕਾਇਤ ਕਰਦੇ ਆ ਕਹਿੰਦੇ ਸਤਿਗੁਰੂ ਉਹ ਤਾਂ ਮੁਫਤ ਮੁਰਾਦਾ ਵੱਡੀ ਜਾਂਦਾ ਤੇਰੇ ਦਰ ਦੀਆਂ ਦਾਤਾਂ ਅਨਮੋਲ ਨੇ ਵੰਡ ਦਿੱਤੀਆਂ ਮੁਫਤ ਅਨਭੋਲ ਨੇ
ਮਣੀਆਂ ਤੇ ਮੋਤੀਆਂ ਨੂੰ ਗਿਆ ਮੁੰਜ ਵਾਲੀ ਰੱਸੀ ਚ ਪਰੋਈ, ਲੋਕਾਂ ਦਾ ਯਕੀਨ ਟੁੱਟ ਜੂ ਜੇ ਦਿਲ ਦੀ ਮੁਰਾਦ ਪੂਰੀ ਹੋਈ, ਸਤਿਗੁਰਾਂ ਨੂੰ ਸੇਵਾਦਾਰ ਦੇ ਕਪਲਾ ਹੈ ਇਉਂ ਕਹਿੰਦੇ। ਚੌਥੇ ਪਾਤਸ਼ਾਹ ਨੂੰ ਸਿੱਖ ਫਰਮਾਉਣ ਜੀ, ਭਾਈ ਸਾਲੋ ਦੀ ਸ਼ਿਕਾਇਤ ਲੱਗੇ ਲਾਉਣ ਜੀ, ਦੁਨੀਆਂ ਨੂੰ ਠੱਗ ਪਾਤਸ਼ਾਹ ਲਿਆਂਦਾ ਪਾਲਣਾ ਕਰੀ ਆਣਾ ਹੋਈ, ਲੋਕਾਂ ਦਾ ਯਕੀਨ ਟੁੱਟ ਜੋ ਜੇ ਨਾ ਦਿਲ ਦੀ ਮੁਰਾਦ ਪੂਰੀ ਹੋਈ। ਉਹ ਸੁੱਕੇ ਬਾਲਣ ਦੀ ਭਾਵੇਂ ਸਾਨੂੰ ਥੋੜ ਸੀ, ਇਹ ਮੇ ਆਖਣੇ ਦੀ ਇਹਨੂੰ ਕਿਹੜੀ ਲੋੜ ਸੀ, ਵੱਡੇ ਸੁੱਕੇ ਬਾਲਣ ਦੇ ਜੋ ਵੀ ਕਹੋਗੇ ਮਿਲੂਗਾ ਤੁਹਾਨੂੰ ਸੋਈ। ਆ ਲੋਕਾਂ ਦਾ ਯਕੀਨ ਟੁੱਟ ਜੂ ਜੇ ਨਾ ਦਿਲ ਦੀ ਮੁਰਾਦ ਪੂਰੀ ਹੋਈ। ਕਿਹਨੇ ਕਿਹਾ ਇਹਨੂੰ ਬਾਲਣ ਲਿਆਉਣ ਨੂੰ, ਧੀਆਂ ਪੁੱਤਾਂ ਦੀਆਂ ਦਾਤਾਂ ਬਾਰਾ ਤਾਉਣ ਨੂੰ, ਧੀਆਂ ਪੁੱਤਾਂ ਦੀਆਂ ਦਾਤਾਂ ਬਾਰਾ ਤਾਉਣ ਨੂੰ, ਇਹੋ ਜਿਹੇ ਸੌਦਿਆਂ ਨਾ ਗੁਰੂ ਨਾਨਕ ਦੀ ਚੱਲੇ ਨਾ ਰਸੋਈ। ਲੋਕਾਂ ਦਾ ਯਕੀਨ ਟੁੱਟ ਜੂ ਜੇ ਨਾ ਦਿਲ ਦੀ ਮੁਰਾਦ ਪੂਰੀ ਹੋਈ। ਇਹ ਤਾਂ ਮੁਫਤ ਮੁਰਾਦਾਂ ਫਿਰੇ ਵੰਡਦਾ, ਜਹਾਨ ਫਿਰੂ ਪੰਡਦਾ, ਸੱਚੇ ਸੱਚੇ ਦਰਬਾਰ ਦੀ ਕੋਈ ਕਾਸ ਤੋ ਕਰੇ ਬਦਾ ਗੋਈ। ਲੋਕਾਂ ਦਾ ਯਕੀਨ ਟੁੱਟ ਜੂ ਜੇ ਨਾ ਦਿਲ ਦੀ ਮੁਰਾਦ ਪੂਰੀ ਹੋਈ। ਤੇਰੇ ਦਰ ਦੀਆਂ ਦਾਤਾਂ ਨਾ ਮੋਲ ਨੇ ਵੰਡ ਦਿੱਤੀਆਂ ਮੁਫਤ ਮੁਰਾਦ ਪੂਰੀ ਹੋਈ। ਤੁਸੀਂ ਨਜ਼ਰਾਂ ਮਿਹਰ ਦੀਆਂ ਪਾਓ ਜੀ, ਭਾਈ ਸਾਲੋ ਜੀ ਨੂੰ ਸੱਦ ਸਮਝਾਓ ਜੀ, ਲਾਜ ਰੱਖੋ ਸੇਵਕਾਂ ਦੀ ਲਾਡੀ ਦੀ ਪਤਾ ਕਰਨ ਆਰਾਜ ਹੋਈ। ਲੋਕਾਂ ਦਾ ਯਕੀਨ ਟੁੱਟ ਜੂ ਜੇ ਨਾ ਦਿਲ ਦੀ ਮੁਰਾਦ ਪੂਰੀ ਟੁੱਟ ਜੂ ਜੇ ਨਾ ਦਿਲ ਦੀ ਮੁਰਾਦ ਪੂਰੀ ਹੋਈ। ਉਹਨਾਂ ਨੇ ਸਤਿਗੁਰਾਂ ਨੂੰ ਇਹ ਬੇਨਤੀ ਕੀਤੀ, ਸਤਿਗੁਰੂ ਭਾਈ ਸਾਲੋ ਨੂੰ ਬੁਲਾਓ ਤੇ ਉਹਨੂੰ ਸਮਝਾਓ, ਕਿਰਪਾ ਕਰੋ। ਲੋ ਧਿਆਨ ਦੇ ਕੇ ਆ ਬੇਨਤੀ ਸੁਣੋ। ਭਾਈ ਸਾਲੋ ਨੂੰ ਪਹੁੰਚ ਗਿਆ ਸੁਨੇਹਾ ਵੀ ਸਤਿਗੁਰਾਂ ਨੇ ਬੁਲਾਇਆ, ਹੁਣ ਨਿਮਰਤਾ ਬੜੀ ਹੈ, ਸੇਵਾ ਕਰਦਿਆਂ ਤਨ ਤੇ ਜਿਹੜੇ ਵਸਤਰ ਪਹਿਨੇ ਨੇ ਗੁਰਮੁਖੋਂ ਮੈਲੇ ਨੇ, ਤੇ ਸੇਵਾ ਕਰਦਾ ਕਦੇ ਵਸਤਰ ਨਹੀਂ ਦੇਖਣੇ ਚਾਹੀਦੇ ਕਦੇ ਵੀ। ਤਨ ਤੇ ਪਹਿਨੇ ਵਸਤਰ ਮੈਲੇ ਨੇ ਭਾਈ ਸਾਲੋ ਦੇ, ਪਰ ਅੰਦਰੋਂ ਹਿਰਦਾ ਪਵਿੱਤਰ ਹੈ। ਉਦਾਂ ਹੀ ਸੇਵਾ ਕਰਦਿਆਂ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਹੱਥ ਜੋੜ ਕੇ ਖੜ ਗਿਆ ਤੇ ਮੈਂ ਕਿਹਾ ਵੀ ਬੇਨਤੀ ਕਰਾਂ ਗੁਰਮੁਖੋ, ਜਿਹੜਾ ਮਨ ਹੈ ਨਾ ਇਹ ਸੱਚਾ ਤਾਂ ਗੁਰੂ ਦੀ ਸ਼ਰਨ ਵਿੱਚ ਆ ਕੇ ਹੁੰਦਾ, ਤੇ ਗੁਰੂ ਦੀ ਸ਼ਰਨ ਵਿੱਚ ਆ ਕੇ ਇਹ ਸਭ ਦਾਤਾਂ ਮਿਲਦੀਆਂ ਨੇ। ਤਨ ਤੇ ਪਹਿਨੇ ਵਸਤਰ ਮੈਲੇ ਹੋਣ ਤਾਂ ਸਰ ਜਾਂਦਾ, ਪਰ ਮਨ ਜਿਹੜਾ ਉਹ ਮੈਲਾ ਨਹੀਂ ਹੋਣਾ ਚਾਹੀਦਾ। ਹਮ ਮੈਲੇ ਤੁਮ ਓਜਲ ਕਰਤੇ, ਹਮ ਨਿਰਗੁਣ ਤੋਂ ਦਾਤਾ। ਇਹ ਅਰਦਾਸ ਕਰੀਏ। ਲੋ ਸੁਣੋ, ਭਾਈ ਸਾਲੋ ਨੂੰ ਸਤਿਗੁਰੂ ਕਹਿੰਦੇ ਭਾਈ ਆ ਆਵਾਜ਼ ਦੇਣ ਨੂੰ, ਹੋਕਾ ਦੇਣ ਨੂੰ ਅਸੀਂ ਕਿਹਾ ਸੀ ਬਾਲਣ ਦੀ ਸੇਵਾ ਕਰ, ਨਹੀਂ ਸਤਿਗੁਰੂ। ਮਹਾਰਾਜ ਕਹਿੰਦੇ ਫਿਰ ਆਵਾਜ਼ ਕਿਉਂ ਦਿੱਤੀ? ਸਾਡੇ ਤੋਂ ਇੱਕ ਵਾਰੀ ਪੁੱਛਿਆ ਵੀ ਆਗਿਆ ਲਈ,
ਉਹ ਕਹਿੰਦਾ ਸੱਚੇ ਪਾਤਸ਼ਾਹ ਪੁੱਛਾਂ ਤਾਂ ਤਾਂ ਜੇ ਮੈਨੂੰ ਪਤਾ ਨਾ ਹੋਵੇ ਸਾਚੇ ਸਹਿਬਾ ਕਿਆ ਨਾਹੀਂ ਘਰ ਤੇਰੇ ਕੋਈ ਕਮੀ ਥੋੜੀ ਹੈ ਤੂੰ ਦਾਤਾਂ ਦਾਤਾਂ ਦੇ ਭੰਡਾਰ ਨੇ ਤੇਰੇ ਕੋਲੇ ਵੰਡੀ ਚੱਲੋ ਆ ਸੁਣ ਕੇ ਨਾ ਸਤਿਗੁਰੂ ਉੱਠ ਕੇ ਤਖਤ ਤੋਂ ਭਾਈ ਸਾਲਾ ਨੂੰ ਕੰਠ ਲਾ ਕੇ ਕਹਿੰਦੇ ਆ ਕਹਿੰਦੇ ਕੀਤੀ ਤੂੰ ਅਣਥਕ ਸੇਵਾ ਸੇਵਾ ਦਾ ਪਾਲਿਆ ਮੇਵਾ ਹਿਰਦਾ ਅਜ ਮੋਲਿਆ ਮੇਰਾ ਰੁਤਬਾ ਪਾਲਿਆ ਉਚੇਰਾ ਜਿੰਨਾ ਪਿੱਛੇ ਸੀ ਨਿਕਲ ਗਿਆ ਮੂਹਰੇ ਕਹਿੰਦੇ ਗੁਰੂ ਰਾਮਦਾਸ ਜੀ ਤੇਰੇ ਹੋਣਗੇ ਬਚਨ ਸਭ ਪੂਰੇ ਗੁਰੂ ਰਾਮਦਾਸ ਭਾਈ ਸਾਲੋ ਨੇ ਇੱਕ ਵਰਦਾਨ ਦੇਖਾ ਪਲਾ ਹੈ ਬੋਲੇ ਗੁਰੂ ਰਾਮਦਾਸ ਜੀ ਸੁਣ ਕੇ ਅਰਦਾਸ ਦਾਸ ਦੀ ਖੁਸ਼ੀਆਂ ਦੇ ਘਰ ਵਿੱਚ ਆ ਕੇ ਸਾਲੋ ਨੂੰ ਕੰਠ ਲਗਾ ਕੇ ਤੇਰੇ ਹਾਰ ਦਮ ਰਹਾਂਗੇ ਹਦੂਰੇ ਹੋ ਕਹਿੰਦੇ ਗੁਰੂ ਰਾਮਦਾਸ ਜੀ ਤੇਰੇ ਹੋਣਗੇ ਬਚਨ ਸਭ ਪੂਰੇ ਹੋ ਕਹਿੰਦੇ ਗੁਰੂ ਤੇਰਾ ਸੀ ਦਰੜ ਭਰੋਸਾ ਤੇਰੇ ਤੇ ਕਾਦਾ ਰੋਸਾ ਹੋ ਗਿਆ ਇਨਸਾਫਤ ਮਾਰਾ ਕੰਠ ਨਾਲ ਲਾ ਕੇ ਭਾਈ ਸਾਲੋ ਨੂੰ ਵਰਦਾਨ ਬਖਸ਼ੇ ਕਹਿੰਦੇ ਤੇਰੇ ਮੁਖ ਚੋਂ ਨਿਕਲਿਆ ਬਚਨ ਗੁਰੂ ਰਾਮਦਾਸ ਦਾ ਬਚਨ ਆਹਾ ਤੇ ਅੱਜ ਵੀ ਅੰਮ੍ਰਿਤਸਰ ਸਾਹਿਬ ਉਹ ਟੋਭਾ ਹੈ ਜਿੱਥੇ ਅੱਜ ਵੀ ਸੰਗਤਾਂ ਉੱਥੇ ਇਹ ਦਾਤਾ ਪ੍ਰਾਪਤ ਕਰਦੀਆਂ ਨੇ ਸੇਵਾ ਕਰਕੇ ਸੋ ਬਾਲਣ ਦੀ ਭੇਟਾ ਕਰਕੇ ਸੋ ਇਹ ਬੇਅੰਤ ਇਤਿਹਾਸ ਨੇ ਬੋਲਦਿਆਂ ਤੋਂ ਹੋਈਆਂ ਭੁੱਲਾਂ ਦੀ ਖਿਮਾ ਸੋ ਆਓ ਪ੍ਰੇਮ ਸਹਿਤ ਸਾਰੀ ਸੰਗਤ ਸੱਜ ਕੇ ਆਪਾਂ ਸੰਪੂਰਨਤਾ ਵਾਲੇ ਦੀਵਾਨ ਦਾ ਆਨੰਦ ਮਾਣੀਏ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੀ ਪਵਿੱਤਰ ਗੁਰਬਾਣੀ ਦੀ ਅਮਰ ਕਥਾ ਸ਼੍ਰੀ ਮਾਨ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਲੋਕੋ ਵਾਲੇ